बंद है बिल्डिंग पूरी तरह ते जड़ी अंदर ना ते कोई फार्मेसी दे वेचे कोई मुलाजम मौजूद है ना ही इस दे वेचे कोई दवाइयां ने। जेकर इत्थे लिखा गया है मुफ्त दवाइयां ते इसका जड़ा बोर्ड है वह भी एक साइड ते पिया होया है ता इसनू ताला लग्या होया है। तस्वीर देख सकते तुसी कि एक फार्मेसी शॉप 40 पिंडां नू जो दवाइयां देन दा परपज़ नाल बनाई गई पर उस दे वेचे ना ते कोई फार्मेसी दी कोई दवाई ना कोई उस दे वेचे कोई मुलाजम मौजूद है। असी हुण अंदर चल के तुहानू अंदर दीआं तस्वीरां दिखावांगे। हालांकि यह लैबोरेटरी है लैबोरेटरी के भी दरवाजे बंद ने देख सकते हो तुसी। कुर्सियां जरूर लगियां ने अंदर दी शायद सफाई जरूर कितने ना कितने की जाती है पर इमारत देख सकते हो तुसी 1935 दे विच इमारत बनी तो हुण इस दी जिहड़ी म्याद है वह खत्म हो चुकी है। इन्ने वड्डे क्लीनिक दे विच सिर्फ एक मुलाजम इत्थे मौजूद है जड़े अपने जिन्हां दी ड्यूटी लगाई गई तो उन्होंने जड़ा काम है वो किया जा रहा है। तो उस तो पहले तुसी तस्वीर देखो कि यह एक बाथरूम है पूरे हेल्थ केयर सेंटर दे विच एको ही बाथरूम है। शायद वो सानू देख के कितने चले गए ने गल नहीं करना चाहते पर असी किसी नू इत्थे टारगेट करन नहीं पहुँचे। असी तो सिर्फ मीडिया का जो काम है कि अपनी आवाज़ लोगों की जिहड़ी आवाज़ है वो जरूर चुकी जाए। मुलाजम कोई नहीं होंदा डॉक्टर नहीं कोई भी है नवंबर की ट्रांसफर हुई है। तुहानू लगता है कि इत्थे पिंडां दे विच लोगों नू इत्थे प्लीज पिंडां दे विच लोगों नू लगता है कि इत्थे जिहड़ी सहूलतां भी मिलनियां चाहीदियां ने। ये जी जो रूरल डिस्पेंसरी बनी सी 1935 अंग्रेज़ सरकार दे राज तो पहला दी बनी है उस तो उपरंत सारिया सरकारां नू बेनती करदे रहे किसे इन्हां दी सार नहीं लई ते साडे कोल ते डाक्टर बिल्कुल नहीं ते लोक 40 पिंडां दा सेंटर है ते सानू बहुत तंगी ते बहुत तकलीफ है। डॉक्टर ही नहीं है तो फिर इलाज किस को करवा आने के लोगों की मानसिकता बन गई है कि इतने तो कोई होंगे ही नहीं इतने करन की दवाई नहीं मिलनी तो डॉक्टर नहीं मिलना तो फिर इतने की करना आने पहला बहुत वधिया रहा इतने ये नहीं कह पाया शुरू तो माड़ा रहा पर पिछले 25-30 साल तो ज़्यादा ही खराब हालत है। मैं तो समझना जी जो अंग्रेज बना गए ना साढ़े को नहीं संभालिया गया नवा तो की बनना असी इनू वैसे भी मोहल्ला क्लीनिक नहीं है साडा तो बहुत भी होस्पिटल से इतने जिमें इन्होंने दसिया भी इतने 25 बैड का होस्पिटल जोड़ा वह बनना चाहिए है क्योंकि 40 पिंडा का सेंटर है इतने मोहल्ला क्लीनिक तो उत्थे बनाने चाहिए जिते कुछ भी सहूलत कोई नहीं हैगी इस करके तो साड़ी बिल्कुल असी रजामंदी नहीं इस वास्ते भी इतने मोहल्ला क्लीनिक 2 बैडरूम का बनाया जाए। मिडल स्कूल सी इस पिंड विच और 1935 दा ये हॉस्पिटल आ 1935 दा ही वैटनरी हॉस्पिटल आ पर कोई हाल नहीं इदां दा चंगा हैल्थ वालों कोई नहीं। जिहड़े मोहल्ला क्लीनिक खुलने ने बेशक खुलन पर जिथे नहीं जिथे इह सुविधा पहलों हैगी आ उत्थे सिर्फ स्टाफ नूं भेजण। सत श्री अकाल तुसी देख रहे हो द समर न्यूज़ ते मैं हाँ मोहित तलवार। पंजाब दे विच सत्ता धिर आम आदमी पार्टी ने चोणां तो पहला पंजाब दे लोकां नू काफ़ी गरंटियां दित्तियां सन काफ़ी दावे किए सन काफ़ी वादे किए सन उन्हां दे विच एक गरंटी यह सी कि पंजाब दे विच लोकां नू बेहतर सेहत सुविधावां दित्तियां जाणगियां। उन्हां दा कहना सी कि पिछलियां सरकारां ने सिर्फ पंजाब नू लुटिया है तो असी पंजाब नू रंगला पंजाब बनावांगे। हालांकि पंजाब दे विच विकास दे कई काम पंजाब दे मुख्यमंत्री वालों शुरू किए गए ने पर शायद कुछ इलाके इस तरीके दे भी ने कि शायद पंजाब दा मुख्यमंत्री दा विकास उन्हां इलाकों दे विच नहीं पहुँच सकिया। उन्हां दे विचों असी एक अमृतसर तो कुछ किलोमीटर की दूरी पर बाबा बकाला साहब के अंडर आते 40 पिंडां नूं लगते अर्बन प्राइमरी हैल्थ केयर सेंटर दे विच अज पहुँचे हाँ। तो साडी टीम पहुँचने तो बाद इत्थों दे इलाका निवासी लोग भी इत्थे जरूर पहुँचने शुरू होए ने। उन्हां दा कहना है कि शुक्र है अज इत्थे इस दी कोई सार लैन पहुंचा। तो सब तो पहले तुसी इस दी एंट्री देख सकते हो कि देखने च शायद तुहानू एक खंडर वर्गी बिल्डिंग जरूर लग रही होएगी क्योंकि यह बिल्डिंग
1935 च बनी सी, 1935 दे विच इसका मुहूर्त किया गया सी। तां उस तो बाद किन्ने साल तो बाद इत्थे अज तक इहदा जिहड़ा कोई मेंटेनेंस, इहदा कोई विकास उस तो बाद नहीं किया गया। सब तो पहले तुसीं जगह देख सकते हो कि जगह हालांकि काफ़ी है पर इस नूं सही तरीके नाल बनाया नहीं गया। इत्थे जिहड़ियां सहूलतां ने ओह लोकां नूं नहीं मिल रहियां। बाबा बकाला तो जिस तरह कि असीं पहले जिक्र किया कि 40 पिंडां नूं यह जिहड़ा अर्बन हैल्थ केयर सेंटर है यह पहुँचता वै, तो लोग इत्थों किन्नी क फैसिलिटी लै चुके ने, किन्नी क फैसिलिटी उन्हां नूं अज तक मिली है, तो इस वेले इसदे हालात की ने, इहदा जिहड़ा रियलिटी चैक है अज असीं ओह करन पहुँचे हाँ। सब तो पहले तुसीं देख सकते हो कि यह एक रस्ता जिहड़ा मेन मुख रस्ता वै अंदर जाण दा, सिर्फ इत्थे ही थोड़ी जी इट्टां लगियां ने, बाकी आसे पासे दा सारा एक बंजर जमीन है। बिल्डिंग हालांकि जिहड़ा सब तो पहले आपां पहुँचांगे इत्थे जिहड़ा इत्थे फार्मेसी शॉप है, इस दी हालत तुहानू असीं दिखावांगे। हालांकि यह जिहड़ी इमारत है यह कुछ साल पहलां ही बनी, पर इत्थे शायद जिहड़ा फार्मेसी दे विच जिहड़ियां दवाइयां ने वह नहीं होणगियां। तां मैं कैमरामैन नूं कहांगा कि एक बार अंदर की जिहड़ी तस्वीर है इत्थों दिखाने की जरूर कोशिश की जाए। तो देख सकते हो तुसीं कि यह बंद है बिल्डिंग पूरी तरह, तो जिहड़ी अंदर ना तो कोई फार्मेसी दे विच कोई मुलाजम मौजूद है, ना ही इस दे विच कोई दवाइयां ने। जेकर इत्थे लिखा गया है मुफ्त दवाइयां, तो इसका जिहड़ा बोर्ड है वह भी एक साइड पर पिया होया, तो इस नूं ताला लग्या होया। तस्वीर देख सकते हो तुसीं कि एक फार्मेसी शॉप 40 पिंडां नूं जो दवाइयां देन दा परपस नाल बनाई गई, पर उस दे विच ना तो कोई फार्मेसी की कोई दवाई, ना कोई उस दे विच कोई मुलाजम मौजूद है। इस तो बाद असीं अगे चल के कुछ होर तस्वीर तुहानूं दिखाने की कोशिश करांगे। तां उस तो पहले तुसीं देखो कि जिहड़ी इहदे आसे पासे की जमीन है यह भी काफ़ी बंजर है, इस दे उपर ना तो कुछ बनाया गया, ना ही इस नूं डिवेलप किया गया, ना ही इस नूं मेनटेन किया गया। बिल्डिंग है सिर्फ बिल्डिंग, तो लोगों ने इस नूं खंडर समझ के हुण आना भी छड्ड दिता है। शायद इत्थे जदों बिल्डिंग का मुहूर्त होया होवे उस वेले लोग इत्थे जरूर पहुँचते होण, पर अज इस पिंड दी इस हैल्थ केयर सेंटर दी यह हालात है कि इत्थे हुण इस वेले कोई भी नहीं हुंदा। असीं हुण अंदर चल के तुहानूं अंदर दीआं तस्वीरां दिखावांगे। हालांकि यह लैबोरेटरी है, लैबोरेटरी के भी दरवाजे बंद ने, देख सकते हो तुसीं। कुर्सियां जरूर लगियां ने, अंदर दी शायद सफाई जरूर कितने ना कितने की जाती है, पर इमारत देख सकते हो तुसीं 1935 दे विच इमारत बनी, तो हुण इस दी जिहड़ी म्याद है वह खत्म हो चुकी है। सरकारां दा इस दे वल क्यों नहीं ध्यान गया? हालांकि असीं मौजूदा सत्ता धिर आम आदमी पार्टी नूं इस दा जिम्मेवार नहीं कह सकते, क्योंकि 1935 दे विच इस दा मुहूर्त आया, तो इस तो बाद कई सरकारां आईयां, कई सरकारां गईयां, उन्हां दे वेले भी इत्थे कोई विकास है जिहड़ा उह नहीं कीता गया। इस तो बाद असीं अंदर चल के अंदर दी जिहड़ी तस्वीर है वह सांझी करन दी कोशिश करदे हां। इन्ने वड्डे क्लीनिक दे विच सिर्फ एक मुलाजम इत्थे मौजूद है जड़े अपने जिन्हां दी ड्यूटी लगाई गई, तो उन्हां नूं जिहड़ा काम है वह किया जा रहा है। असीं उन्हां दे नाल गल करन दी भी जरूर कोशिश करांगे, तो उन्हां नूं पुछांगे किन्ने समय तो इत्थे ने, तो इहदी हालत किन्ने समय तो इस तरीके की बनी हुई है। तो उस तो पहले तुसीं तस्वीरां देखो कि यह एक बाथरूम है, पूरे हैल्थ केयर सेंटर दे विच इको ही बाथरूम है। उसकी तस्वीर देखो तुसी, सब तो पहले शायद इस बाथरूम दे विच जिवें पहले कहा जाता है कि म्यूनसीपल कारपोरेशन दे बाथरूम एवें दे नहीं हुंदे, तां उस तरीके दा जिहड़ी तस्वीर है वह नज़र आ रही है। हालांकि कारपोरेशन दे जिहड़े बाथरूम ने उन्हां दे विच सुधार जरूर हो गया, पर इत्थे जिहड़ा सुधार है उह नहीं कीता गया। दीवारां देख सकते तुसी कि जिहड़ियां इत्थे ना तां कोई सीमेंट कीता गया, ना इत्थे कोई प्लस्तर कीता गया, ना ही इत्थे कोई होर सुधार कीता गया। तां असीं जो इत्थे मुलाजम मौजूद ने उन्हां नाल गल करन दी भी जरूर कोशिश करांगे। सब तो पहले तुसीं देख सकते हो शायद वह सानू देख के कितें चले गए ने, गल नहीं करना चाहते, पर असीं किसी नूं इत्थे टारगेट करन नहीं पहुँचे। असीं तां सिर्फ मीडिया का जो काम है कि अपनी आवाज़ लोगों की जिहड़ी आवाज़ है वह जरूर चुकी जाए। तो तुसीं देख सकते हो कि जो इसकी हालत है, हालांकि डस्टबिन ने पर जिहड़ी गंदगी है तो इमारत है उसका इत्थे कोई भी इहनू सेफ जिहड़ा वह नहीं मनिया जा सकता। सब तो पहले मैं बोर्ड की तस्वीर सांझी करन दी कोशिश करांगा। यह जिहड़ा इहदा ओपनिंग है वह की गई सी किस वेले, डिप्टी कमिश्नर अमृतसर वल्लों 1 मई 1935 1935 दे विच इस नूं मुहूर्त किया गया इसका। हालांकि उस वेले अपने आप दे विच एक वधिया बिल्डिंग होएगी जिथे लोगों को सेहत सुविधावां मिलनगियां, पर तुसीं देख सकते हो जिहड़े दरवाजे ने काफ़ी पुराने ने, खस्ता हालत दे विच ने, दीवारां तो वक्ख हो चुके ने, जिहड़ी सियूंख है वह इन्हां दे विच पहुँच चुकी है।
पर शायद सरकारां दा इस दे वल ध्यान नहीं है। अंदर दी असीं तस्वीर सांझी करन दी कोशिश करांगे, तो तुसीं देख सकते हो शायद स्टोर रूम है। स्टोर रूम दे विच काफ़ी जड़ा खलेरा वै वह इत्थे देखन नूं मिल रहा है। हालांकि जड़े पहले मुलाजिम होणगे जां इत्थे जड़ा स्टाफ होएगा वह इस दी वरतों जरूर करते होणगे, पर जिस समय तो जिन्ने जिस तरीके नाल इह समान इत्थे फिट किया गया इस नूं लगदा नहीं कि इहनूं किन्ने सालां तों किसी ने छेड़िया भी होगा। आपां होर इस जड़े क्लीनिक दीआं तस्वीरां ने वह सांझिया करन दी कोशिश करांगे। तां दीवारां देख सकते हो तुसीं, दीवारां किस तरीके दीआं ने, ना तो यह इत्थे जंगला मग जरूर बनाया गया वेंटिलेशन वास्ते, पर इस दे उपर जिहड़ी कोई इहदी सेफ्टी नहीं है। जेकर कोई छत ते जाएगा तो शायद इत्थे नहीं पहुँच सकेगा। तो हुण असीं पहुँचे लेबर रूम, तो गर्भवती महिलावां वास्ते जिहड़ा कमरा वै तैयार जरूर किया गया। हालांकि इस दे विच बैड जरूर लगे ने। तो यह आशा वर्कर दे रात समय ठहरन की जिहड़ी जगह वै वह बनाई गई है। हालांकि बैड तुसीं देख सकते हो, पर बैड ते कोई मरीज है वह तुहानूं नज़र नहीं आएगा, क्योंकि लोगों ने इस दी उम्मीद ही छड़ दित्ती है कि इस दे विच कोई मुलाजम या कोई होर लोग इत्थे इलाज कराउण दे लई जां दवाइयां लैण दे लई पहुँच सकन। तुसीं देख सकते हो यह लेबर रूम दी तस्वीरां दिखावांगे। हालांकि जिस तरीके नाल इत्थे समान इक्विपमेंट्स पए ने, लगदा वै कि किते इस दा इस्तेमाल जरूर किया जाता होएगा, पर जड़े लोग ने इत्थे वो नज़र नहीं आ रहे। किस वेले पहुँचते होणगे या कोई किन्ना क मजबूर होएगा इस हैल्थ केयर सेंटर दे विच पहुँचेगा, जिथे कोई मुलाजम नहीं है, कोई डॉक्टर नहीं है, कोई नर्स नहीं है। एक मुलाजम इत्थे जो मौजूद सन वो सानू देख के बाहर चले गए। हालांकि उन्हां दा जिहड़ा समान है वह तुसीं इत्थे जरूर देख सकते हो। तो इस बिल्डिंग की जिहड़ी हालत है वह काफ़ी खस्ता है। जेकर किसी इंजीनियर नूं किसी नूं इत्थे बुलाया जाए तो वह इस नूं ख़त्म बिल्कुल दसेगा कि इस दी मियाद है जिहड़ी वह ख़त्म हो चुकी है। तो सानू देख के इत्थे जिहड़े लोग ने वह पहुँचे ने, असीं उन्हां दे नाल जिहड़ी गलबात है वह करन दी जरूर कोशिश करांगे। तो उस तो पहले जिहड़ी तस्वीरां ने तुसीं देखो कि खाली इमारत ही इमारत है। इमारत दे विच जिहड़ियां पेड़ां दीआं जड़ां ने वह इत्थे पहुँचनियां शुरू हो चुकियां ने। दीवारां नूं पेड़ां दीआं जड़ां क्रॉस कर जाण तां उस तो तुसीं अंदाजा लगा सकते हो कि किन्नी क मजबूत यह इमारत हुण रह चुकी है, या कि किस तरीके नाल इस दा किन्ने सालां तो किसे वल भी ध्यान नहीं गया। यह अंदर दी इक होर तस्वीर सांझी करन दी कोशिश करांगे। इस दे विच देख सकते तुसीं कि जिहड़ियां जड़ां ने वह दीवार दे इस तरीके नाल छपियां ने जिवें किसी ने कोई लड़ियां लगाईआं होण, पर पेड़ां दीआं जड़ां ने। हालांकि बरसात दे विच इस दे विच लीकेज भी जरूर हुंदी होएगी। हाँ, तुसीं देख सकते हो कि जिहड़े इत्थे मुलाजम मौजूद ने, एक नर्स सिर्फ एडे वड्डे हैल्थ केयर सेंटर दे विच एक नर्स इत्थे मौजूद है, वह भी सानू वेख के बाहर चले गए। शायद वह मीडिया का सामना नहीं करना चाहते, पर तुसीं तस्वीरां देख सकते हो कि जिहड़े इत्थे लोग ने हुण वह सानू देख के पहुँचे ने, क्योंकि 40 पिंडां नूं एक हैल्थ केयर सेंटर लगता है तो लोगों की नज़र उस ते जरूर बनी हुंदी है। हालांकि उसका किसी अज तक फायदा पहुँचया या नहीं पहुँचया, हालत देख के तुसीं अंदाजा लगा सकते हो कि इत्थों अज तक लोगों ने किन्ना क फायदा चुकया होएगा जां किन्नियां क सेहत सुविधावां लोगों नूं इत्थों मिलियां होणगियां। लोग सानू देख के इत्थे पहुंचे ने, तां इत्थे जो स्टाफ नर्स ने वो मौजूद ने, उन्हां नाल गल करांगे। मैम, किन्नी देर तो तुसीं इत्थे हो? सिर्फ अपने दस दो, असीं कोई निशाना नहीं कर रहे, असीं तुहाडी बस ड्यूटी बारे पुछ रहे हैं कि तुसीं इत्थे इक्को 2009 तो तां उस तों बाद इत्थे कोई होर डॉक्टर, कोई फार्मेसी दे विच कोई मुलाजम कोई नहीं हुंदा जी? ਡਾਕਟਰ ਨਹੀਂ ਕੋਈ ਵੀ ਹੈਗੇ, ਨਵੰਬਰ ਦੀ ਟ੍ਰਾਂਸਫਰ ਹੋਈ ਹੈ। ਤੁਹਾਨੂੰ ਲੱਗਦਾ ਵੈ ਕਿ ਇੱਥੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਇੱਥੇ ਪਲੀਜ਼ ਪਿੰਡਾਂ ਦੇ ਵਿੱਚ ਲੋਕਾਂ ਨੂੰ ਲੱਗਦਾ ਕਿ ਇੱਥੇ ਜਿਹੜੀ ਸਹੂਲਤਾਂ ਵੀ ਮਿਲਣੀਆਂ ਚਾਹੀਦੀਆਂ ਨੇ? ਇੱਕ ਮਿੰਟ ਤਾਂ ਸ਼ਾਇਦ ਉਹ ਮੀਡੀਆ ਦੇ ਸਾਹਮਣੇ ਗੱਲ ਨਹੀਂ ਕਰਨਾ ਚਾਹੁੰਦੇ, ਤਾਂ ਜਿਹੜੇ ਇੱਥੇ ਲੋਕ ਪਹੁੰਚੇ ਨੇ ਉਹਨਾਂ ਦੇ ਨਾਲ ਅਸੀਂ ਗੱਲ ਜ਼ਰੂਰ ਕਰਾਂਗੇ। ਭਾਅ ਜੀ, ਮੀਡੀਆ ਨੂੰ ਦੇਖ ਕੇ ਤੁਸੀਂ ਪਹੁੰਚੇ ਹੋ, ਅਸੀਂ ਜਾਣਨਾ ਚਾਹਾਂਗੇ ਕਿ ਜਿਹੜੀ ਇਮਾਰਤ ਦੇ ਵਿੱਚ ਅਸੀਂ ਅੱਜ ਪਹੁੰਚੇ ਹਾਂ, ਇਹਨੂੰ ਹੈਲਥ ਕੇਅਰ ਸੈਂਟਰ ਦਾ ਨਾਮ ਜ਼ਰੂਰ ਦਿੱਤਾ ਗਿਆ, ਪਰ ਇੱਥੇ ਹੈਲਥ ਲੋਕਾਂ ਦੀ ਕਿੰਨੀ ਕੁ ਸੰਭਾਲੀ ਜਾਂਦੀ ਹੋਏਗੀ, ਇਸ ਦਾ ਅੰਦਾਜ਼ਾ ਅਸੀਂ ਇਮਾਰਤ ਦੀ ਹਾਲਤ ਦੇਖ ਕੇ ਲਗਾ ਸਕਦੇ ਹਾਂ। ਕੀ ਨਾਮ ਹੈ ਜੀ ਤੁਹਾਡਾ? ਮੈਂ ਸ਼ਿਵਿੰਦਰ ਸਿੰਘ, ਸਰਪੰਚ ਬਤਾੜਾ ਜੀ। ਅੱਜ ਇੱਥੇ ਪਹੁੰਚੇ ਹੋ, ਇਸ ਇਮਾਰਤ ਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਕਿ ਜਿਹੜੀ ਹੈ ਬਣਾਈ ਗਈ ਲੋਕਾਂ ਦੀ ਸੁਵਿਧਾਵਾਂ ਦੇ ਵਾਸਤੇ, ਸਿਹਤ ਸੁਵਿਧਾਵਾਂ ਦੇ ਵਾਸਤੇ। ਕਿੰਨੇ ਸਾਲਾਂ ਤੋਂ ਇਹਦੀ ਹਾਲਤ ਇਸੇ ਤਰੀਕੇ ਦੀ?
ਇਹ ਜੀ ਜੋ ਰੂਰਲ ਡਿਸਪੈਂਸਰੀ ਬਣੀ ਸੀ 1935 ਵਿੱਚ ਅੰਗਰੇਜ਼ ਸਰਕਾਰ ਦੇ ਰਾਜ ਤੋਂ ਪਹਿਲਾਂ ਦੀ ਬਣੀ ਹੈ। ਉਸ ਤੋਂ ਉਪਰੰਤ ਸਾਰੀਆਂ ਸਰਕਾਰਾਂ ਨੂੰ ਬੇਨਤੀ ਕਰਦੇ ਰਹੇ ਕਿਸੇ ਇਹਨਾਂ ਦੀ ਸਾਰ ਨਹੀਂ ਲਈ ਅਤੇ ਸਾਡੇ ਕੋਲ ਤਾਂ ਡਾਕਟਰ ਬਿਲਕੁਲ ਨਹੀਂ ਅਤੇ ਲੋਕ 40 ਪਿੰਡਾਂ ਦਾ ਸੈਂਟਰ ਹੈ ਅਤੇ ਸਾਨੂੰ ਬਹੁਤ ਤੰਗੀ ਅਤੇ ਬਹੁਤ ਤਕਲੀਫ ਹੈ ਅਤੇ ਜਨਤਾ ਬਹੁਤ ਦੁਖੀ ਹੈ। ਉਹਨਾਂ ਨੂੰ ਦੂਰ ਦੁਰਾਡੇ ਅੰਮ੍ਰਿਤਸਰ ਜਾਂ ਬਾਬੇ ਬਕਾਲੇ ਸਾਹਿਬ ਜਾਣਾ ਪੈਂਦਾ। 40 ਪਿੰਡਾਂ ਦੇ ਲੋਕ ਇੱਥੋਂ 20-30 ਕਿਲੋਮੀਟਰ 'ਤੇ ਆਪਣੀ ਸਹਾਇਤਾ ਲੈਣ ਜਾਣ ਦਵਾਈਆਂ ਵਾਸਤੇ ਜਾਂ ਕਿਸੇ ਪ੍ਰੋਬਲਮ ਲਈ ਅਤੇ ਇੱਥੇ ਕੋਈ ਡਾਕਟਰ ਨਹੀਂ ਦਿੰਦਾ, ਕੋਈ ਇੱਥੇ ਹੈ ਨਹੀਂ ਜੀ। ਤਾਂ ਹੋਰ ਲੋਕ ਮੌਜੂਦ ਉਹਨਾਂ ਨਾਲ ਗੱਲ ਕਰਾਂਗੇ। ਭਾਅ ਜੀ ਕੀ ਨਾਮ ਤੁਹਾਡਾ? ਮੇਰਾ ਨਾਮ ਪ੍ਰਭਜੋਤ ਸਿੰਘ ਹੈ ਜੀ। ਕਿੰਨੇ ਸਾਲਾਂ ਤੋਂ ਤੁਸੀਂ ਇਸ ਬਿਲਡਿੰਗ ਨੂੰ ਇਸੇ ਤਰੀਕੇ ਦੀ ਦੇਖ ਰਹੇ ਹੋ? ਮੇਰੀ ਤਾਂ ਤਕਰੀਬਨ 42 ਈਅਰ ਦੀ ਮੇਰੀ ਉਮਰ ਹੋ ਗਈ ਹੈ ਜੀ। ਅਸੀਂ ਜਦੋਂ ਦੇ ਵਹਿੰਦੇ ਇੱਦਾਂ ਦਾ ਵਹਿੰਦੇ ਹਾਂ ਜੀ, ਕਿਉਂਕਿ ਤੁਸੀਂ ਤੁਹਾਡੇ ਕੈਮਰਾਮੈਨ ਨੇ ਵੀ ਤੁਹਾਡੇ ਕੈਮਰੇ ਨੇ ਮੈਨੂੰ ਕੈਚ ਕਰ ਲਿਆ ਹੋਏਗਾ ਕਿ ਬੋਰਡ ਦੀਆਂ ਜੜ੍ਹਾਂ ਪਿੱਪਲ ਦੀਆਂ ਕਮਰਾਂ ਦੇ ਵਿੱਚ ਆ ਰਹੀਆਂ। ਠੀਕ ਆ, ਜੇ ਕੋਈ ਮਰੀਜ਼ ਇੱਥੇ ਠੀਕ ਹੋਣ ਲਈ ਆਏਗਾ ਵੀ ਤਾਂ ਅੱਗੇ ਜਿਹੜੀ ਡਿਸਪੈਂਸਰੀ ਜੇ ਉਹਦੀ ਹਾਲਤ ਹੀ ਮਾੜੀ ਹੋਏਗੀ ਤਾਂ ਮਰੀਜ਼ ਕਿਵੇਂ ਠੀਕ ਹੋਏਗਾ ਜੀ? ਸਾਡੀ ਤਾਂ ਸਰਕਾਰ ਪਾਸੋਂ ਬੇਨਤੀ, ਇੱਕ ਤਾਂ ਇਹਦੀ ਬਿਲਡਿੰਗ ਜਿਹੜੀ ਆ ਇਹਨੂੰ ਵਧੀਆ ਤਰੀਕੇ ਨਾਲ ਬਣਾਇਆ ਜਾਵੇ, ਇੱਕ ਇੱਥੇ ਜਿਹੜੇ ਡਾਕਟਰ ਆ ਉਹਨਾਂ ਦੀ ਅਵੇਲੇਬਿਲਟੀ ਹੋਵੇ, ਕਿਉਂਕਿ ਜੇ ਡਾਕਟਰ ਇੱਥੇ ਹੋਣਗੇ ਉਹ ਸਹੀ ਦਵਾਈ ਲਿਖਣਗੇ ਅਤੇ ਜਿਹੜਾ ਮਰੀਜ਼ ਆ ਉਹਨੂੰ ਉਹਦੀ ਜਿਹੜੀ ਆ ਡਿਸੀਜ਼ ਆ ਉਹਦੇ ਮੁਤਾਬਕ ਜਿਹੜੀ ਆ ਸਹੀ ਜਿਹੜੀ ਦਵਾਈ ਉਹਨੂੰ ਮਿਲ ਸਕੇਗੀ। ਉਹਦੇ ਉਹਨਾਂ ਨਾਲ ਗੱਲ ਕਰਾਂਗੇ। ਭਾਅ ਜੀ ਕੀ ਨਾਮ ਤੁਹਾਡਾ? ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਗੁਰਪ੍ਰੀਤ ਜੀ, ਕੀ ਕਹਿਣਾ ਚਾਹੋਗੇ ਇਸ ਇਮਾਰਤ ਦੀ ਜੋ ਹੈਲਥ ਕੇਅਰ ਸੈਂਟਰ ਹੈ ਇਸ ਦੀ ਹਾਲਤ ਬਾਰੇ, ਤਾਂ ਕੀ ਤੁਸੀਂ ਆਪਣੀ ਉਮਰ ਦੇ ਵਿੱਚ ਇਸ 'ਤੇ ਕਿੰਨਾ ਕੁ ਇਹਦਾ ਜਿਹੜਾ ਇੰਪਰੂਵਮੈਂਟ ਇਸ ਦੀ ਹੁੰਦੀ ਦੇਖੀ, ਡਿਵੈਲਪਮੈਂਟ ਇਹਦੀ ਹੁੰਦੀ ਦੇਖੀ, ਕੀ ਕਹਿਣਾ ਚਾਹੋਗੇ? ਇੰਪਰੂਵਮੈਂਟ ਤਾਂ ਕੋਈ ਨਹੀਂ ਹੋਈ, 50-55 ਸਾਲ ਤਾਂ ਸਾਨੂੰ ਹੀ ਹੋ ਗਏ ਤਕਰੀਬਨ ਵਹਿੰਦਿਆਂ ਨੂੰ। ਨਾ ਦੇ ਇੱਥੇ ਲੈਬ ਹੈਗੀ, ਨਾ ਡਾਕਟਰ ਹੈਗੇ ਇੱਥੇ, ਅਤੇ ਦਵਾਈਆਂ ਵਾਸਤੇ ਲੋਕ ਜਿਹੜੇ ਆ ਸਾਨੂੰ ਕਾਫੀ ਖੱਜਲ ਖੁਆਰ ਹੋਣਾ ਪੈਂਦਾ ਸਾਨੂੰ। ਅਤੇ ਕਦੀ ਇਸ ਤਰ੍ਹਾਂ ਹੋਇਆ ਕਿ ਤੁਹਾਨੂੰ ਇਲਾਜ ਦੀ ਜ਼ਰੂਰਤ ਪਈ ਹੋਵੇ ਕਿਉਂਕਿ ਦੁੱਖ ਸੁੱਖ ਚੱਲਦੇ ਰਹਿੰਦੇ ਸਰੀਰ ਦੇ ਨਾਲ, ਅਤੇ ਤੁਸੀਂ ਇੱਥੇ ਇਲਾਜ ਦੇ ਲਈ ਪਹੁੰਚੇ ਹੋ? ਨਹੀਂ, ਇੱਦਾਂ ਤਾਂ ਕੋਈ ਗੱਲ ਨਹੀਂ ਵੈਸੇ, ਪਰ ਉਹ ਹੈ ਡਾਕਟਰ ਹੀ ਨਹੀਂ ਹੈਗੇ ਅਤੇ ਫਿਰ ਅਸੀਂ ਇਲਾਜ ਕਿਸ ਕੋ ਕਰਾਉਣਾ ਆਣ ਕੇ? ਲੋਕਾਂ ਦੀ ਮਾਨਸਿਕਤਾ ਬਣ ਗਈ ਹੈ ਕਿ ਇੱਥੇ ਤਾਂ ਕੋਈ ਹੁੰਦਾ ਹੀ ਨਹੀਂ, ਇੱਥੇ ਕਰਨ ਕੀ? ਦਵਾਈ ਨਹੀਂ ਮਿਲਣੀ ਅਤੇ ਡਾਕਟਰ ਨਹੀਂ ਮਿਲਣਾ ਤਾਂ ਫਿਰ ਇੱਥੇ ਕੀ ਕਰਨਾ ਆਣ ਕੇ? ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਮਨਦੀਪ ਸਿੰਘ ਹੈ। ਕੀ ਕਹਿਣਾ ਚਾਹੋਗੇ ਇਸ ਇਮਾਰਤ ਦੀ ਹਾਲਤ ਬਾਰੇ, ਅਤੇ ਅੱਜ ਤੁਸੀਂ ਸਾਨੂੰ ਦੇਖ ਕੇ ਪਹੁੰਚੇ ਹੋ, ਕੀ ਤੁਹਾਨੂੰ ਲੱਗਦਾ ਕਿ ਇਸ ਦੇ ਵਿੱਚ ਕਿਸ ਤਰੀਕੇ ਦਾ ਜਿਹੜਾ ਵਿਕਾਸ ਹੈ ਉਹ ਹੋਣਾ ਚਾਹੀਦਾ ਸੀ? ਅਸੀਂ ਮੇਰੀ ਉਮਰ ਕਰੀਬ 50 ਸਾਲ ਦੇ ਕਰੀਬ ਆ, ਅਸੀਂ ਉਸ ਤੋਂ ਸ਼ੁਰੂ ਤੋਂ ਅਸੀਂ ਵੇਖਦੇ ਹਾਂ ਸਰ, ਪਹਿਲਾਂ ਬਹੁਤ ਵਧੀਆ ਰਿਹਾ ਇੱਥੇ, ਇਹ ਨਹੀਂ ਕਿ ਪਹਿਲਾਂ ਸ਼ੁਰੂ ਤੋਂ ਮਾੜਾ ਰਿਹਾ, ਪਰ ਪਿਛਲੇ 25-30 ਸਾਲ ਤੋਂ ਜ਼ਿਆਦਾ ਹੀ ਖਰਾਬ ਹਾਲਤ ਹੈ ਜੀ। ਇੱਥੇ ਪਹਿਲਾਂ ਰਿਹਾਇਸ਼ ਵੀ ਹੁੰਦੀ, ਇੱਥੇ ਡਾਕਟਰ ਸਾਹਿਬ ਰਹਿੰਦੇ ਵੀ ਰਹੇ ਆ, ਉੱਪਰਲੇ ਬੰਨੇ ਬਿਲਡਿੰਗ ਬਣੀ ਉਹ ਖਸਤਾ ਹਾਲਤ ਹੋ ਗਈ ਹਾਲਤ ਜੀ, ਜਿਹੜੀ ਉੱਥੇ ਡਾਕਟਰ ਸਾਹਿਬ ਰਹਿੰਦੇ ਰਹੇ, ਅਸੀਂ ਇੱਥੇ ਵੀ ਇਲਾਜ ਆਪਣਾ ਕਰਾਉਂਦੇ ਰਹੇ, ਵਧੀਆ ਚੱਲਦਾ ਰਿਹਾ, ਪਰ 25-30 ਸਾਲ ਤੋਂ ਇਹ ਤਾਂ ਬਿਲਕੁਲ ਹੀ ਹਾਲਤ ਖਰਾਬ ਹੋ ਗਈ ਹੈ। 25-30 ਸਾਲਾਂ ਤੋਂ 40 ਪਿੰਡਾਂ ਦੇ ਲੋਕ ਮੁਹਤਾਜ ਨੇ ਦੂਰ ਜਾ ਕੇ ਇਲਾਜ ਕਰਵਾਉਣ ਦੇ ਲਈ। ਆ ਬਾਬਾ ਕਾਲ ਸਾਹਿਬ ਜਾਂਦੇ ਆ, ਕਿਸੇ ਨੂੰ ਅੰਮ੍ਰਿਤਸਰ ਵੀ ਜਾਣਾ ਪੈਂਦਾ ਐਮਰਜੈਂਸੀ 'ਤੇ, ਇੱਥੇ ਐਮਰਜੈਂਸੀ ਵਾਸਤੇ ਕੁਝ ਨਹੀਂ ਹੁੰਦਾ ਇਸ ਰਾਤ ਨੂੰ। ਕੀ ਨਾਮ ਹੈ ਜੀ ਤੁਹਾਡਾ? ਪ੍ਰਭਜੀਤ ਸਿੰਘ। ਕੀ ਕਹਿਣਾ ਚਾਹੋਗੇ ਇਸ ਬਿਲਡਿੰਗ ਦੇ ਹਾਲਾਤ ਬਾਰੇ? ਬਿਲਡਿੰਗ ਦੀ ਹਾਲਤ ਬਹੁਤ ਮਾੜੀ ਆ ਜੀ, ਉੱਪਰ ਵੇਖੋ ਤੁਸੀਂ ਕਿੱਦਾਂ ਪੌਦੇ ਉੱਗੇ ਆ, ਅਤੇ ਅਸੀਂ ਚਾਹੁੰਦੇ ਹਾਂ ਵੀ ਕੋਈ ਇੱਥੇ ਚੰਗਾ ਘੱਟੋ ਘੱਟ 25 ਬਿਸਤਰਿਆਂ ਦਾ ਹੋਸਪਿਟਲ ਬਣੇ ਤਾਂ ਜੋ ਹਰ ਇਹਦੀ ਸਹੂਲਤ ਮਿਲ ਸਕੇ। ਪ੍ਰਾਈਵੇਟ ਹੋਸਪਿਟਲਾਂ ਦੇ ਵਿੱਚ ਜਾ ਕੇ ਸਾਨੂੰ ਲੁੱਟ ਵੀ ਸਾਡੀ ਹੁੰਦੀ ਆ ਅਤੇ ਸਾਨੂੰ ਦੂਰ ਦੁਰਾਡੇ ਵੀ ਜਾਣਾ ਪੈਂਦਾ। 1935 ਦੇ ਵਿੱਚ ਇਸ ਦਾ ਮਹੂਰਤ ਕੀਤਾ ਗਿਆ, ਉਸ ਤੋਂ ਬਾਅਦ ਤੁਸੀਂ ਜਿਸ ਤਰ੍ਹਾਂ ਦੱਸਿਆ ਕਿ 30-35 ਸਾਲਾਂ ਤੋਂ ਇਸ ਦੀ ਹਾਲਤ ਇਸੇ ਤਰੀਕੇ ਦੀ ਹੈ, ਅੱਜ ਤੁਹਾਨੂੰ ਆਸ ਹੈ ਕਿ ਇਸ ਦਾ ਜਿਹੜਾ ਵਿਕਾਸ ਉਹ ਕੀਤਾ ਜਾਏਗਾ? ਅਸੀਂ ਤਾਂ ਚਾਹੁੰਦੇ ਹਾਂ, ਪਰ ਸਰਕਾਰਾਂ ਤੋਂ ਕੁਛ ਉਮੀਦ ਨਹੀਂ ਹੋ ਰਹੀ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਮੇਰਾ ਸੁਖਵਿੰਦਰ ਸਿੰਘ ਜੀ। ਕੀ ਕਹਿਣਾ ਚਾਹੁੰਦੇ ਹੋ ਇਸ ਬਿਲਡਿੰਗ ਦੇ ਹਾਲਾਤ ਬਾਰੇ, ਅਤੇ ਆਪਣੀ ਅੱਖੀ ਡਿੱਟਾ ਹਾਲ ਜੋ ਤੁਸੀਂ ਕਿੰਨੇ ਸਾਲਾਂ 'ਚ ਇਸ ਦੇ ਵਿੱਚ ਦੇਖਿਆ ਹੋਵੇ, ਜਾਂ ਲੋਕ ਇੱਥੇ ਕਦੀ ਪਹੁੰਚੇ ਨੇ ਆਪਣਾ ਇਲਾਜ ਕਰਵਾਉਣ ਦੇ ਲਈ? ਲੋਕ ਤਾਂ ਪਹੁੰਚਦੇ ਆ ਜੀ, ਹੁਣ ਜਿਹੜੀ ਹੁੰਦਾ ਇੱਥੇ ਹੁਣ ਪ੍ਰੋਬਲਮ ਜਿਹੜੀ ਆ ਰਹੀ ਹੈ ਕੁਝ ਸਾਲਾਂ ਤੋਂ, ਡਾਕਟਰ ਪ੍ਰੋਪਰ ਜਿਹੜਾ ਵਾ ਰੈਗੂਲਰ ਨਹੀਂ ਸਾਨੂੰ ਮਿਲ ਰਿਹਾ ਇੱਥੇ। ਜੇ ਕੋਈ ਡਾਕਟਰ ਲੱਗੇ ਵੀ ਆ ਡਿਊਟੀ ਅਤੇ ਉਹ 2-4 ਮਹੀਨੇ ਰੁਕ ਕੇ ਅਤੇ ਫਿਰ ਚਲੇ ਜਾਂਦੇ ਨੇ ਡਾਕਟਰ, ਜਿੱਦਾਂ ਵੀ ਉਹਨਾਂ ਦੀ ਬਦਲੀ ਹੋ ਜਾਂਦੀ ਹੈ, ਪ੍ਰੋਪਰ ਡਾਕਟਰ ਜਿਹੜਾ ਇੱਥੇ ਕੋਈ ਨਹੀਂ ਹੈਗਾ। ਅਤੇ ਬਿਲਡਿੰਗ ਦੇ ਹਾਲਾਤ ਤੁਸੀਂ ਦੇਖੀ ਆ, ਅਤੇ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਪਿੰਡ ਬਤਾਲਾ ਹੈ ਨਾ, ਇਹ ਅੰਮ੍ਰਿਤਸਰ ਜ਼ਿਲ੍ਹੇ ਦਾ ਬਹੁਤ ਹੀ ਅਹਿਮ ਕਸਬਾ ਆ ਅਤੇ ਇਤਿਹਾਸਿਕ ਪਿੰਡ ਹੈ। ਇਤਿਹਾਸਿਕ ਪੱਖ ਤੋਂ 6ਵੇਂ ਪਾਤਸ਼ਾਹ ਇੱਥੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਨੇ, ਅਤੇ ਇਹ ਜਿਹੜਾ ਹਸਪਤਾਲ ਵੀ ਬਣਿਆ ਨਾ 1935 ਦੇ ਵਿੱਚ, ਜਿਵੇਂ ਸਵੇਰੇ ਪਹਿਲਾਂ ਦੱਸਿਆ ਸਾਰਿਆਂ ਨੇ, ਇਹ ਜਿਹੜਾ ਸਾਰਾ ਬਿਲਡਿੰਗ ਬਣੀ ਸੀ ਨਾ, ਇਹਦੇ ਪਿੱਛੇ ਨਾ ਜਦੋਂ ਉਦਘਾਟਨ ਹੋਇਆ ਉਹ ਪੱਥਰ ਲੱਗਾ ਹੋਇਆ, ਜਿਵੇਂ ਨੀਂਹ ਪੱਥਰ ਜਿਹਨੂੰ ਕਹਿ ਦਿੰਦੇ ਹਾਂ, ਉਦਘਾਟਨੀ ਪੱਥਰ ਕਹਿ ਦਿੰਦੇ ਹਾਂ, ਉਹ ਵੀ ਪਿੰਡ ਬਤਾਲੇ ਦੇ ਸਿੱਖ ਜਿਹੜੇ ਹੋਏ, ਜਿਹੜੇ ਵਰਲਡ ਵਾਰ ਦੇ ਵਿੱਚ ਅੰਗਰੇਜ਼ ਸਰਕਾਰ ਵੇਲੇ ਨਾ ਫਰਾਂਸ ਅਤੇ ਫਲਸਤੀਨ ਦਾ ਜਿਹੜਾ ਉਹ ਲੜਾਈ ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋ ਕੇ ਉਹਨਾਂ ਨੇ 1914 ਤੋਂ 16 ਤੋਂ ਤੱਕ ਰਹਿ ਕੇ ਉੱਥੇ ਸੇਵਾ ਕੀਤੀ, ਉਹਦਾ ਪੱਥਰ ਪਿੱਛੇ ਲੱਗਿਆ, ਮੈਂ ਤੁਹਾਨੂੰ ਦਿਖਾਵਾਂਗਾ। ਅਤੇ ਉਹਨਾਂ ਦੇ ਵਧੀਆ ਭਰਤੀ ਰਿਕਾਰਡ ਅਤੇ ਉਹਨਾਂ ਦੀ ਕੁਰਬਾਨੀ ਨੂੰ ਦੇਖਦੇ ਹਾਂ ਅੰਗਰੇਜ਼ ਸਰਕਾਰ ਨੇ ਜਿਹੜਾ ਵਾ ਇਹ ਹੱਸ
एम फरकोहर अक्वायर जिन्हों ने यह बिल्डिंग नू सारा अमृतसर का एक बोर्ड सीगा वार्ड सेंट्रल इंडिया हार्स अमृतसर जिला बोर्ड के सहयोग नाल यह बिल्डिंग बनी सी उदों अते उन्हां महान योधियां नू समर्पित की गई सी। कुछ समा जिहड़ा उन्हां दे वेले तक तो यह चलिया इत्थे सारा वधिया जी, तो मैं तो 1976 का बाउन आ, तो ये साढ़े वड्डे वडेरे दसदे ने, सरपंच साहब ने भी दस्या कि पहला जिहड़े तरीके दे नाल इत्थे डॉक्टर की रहायश भी सी, डॉक्टर रहिंदे भी सी, तो हुण जिहड़ा कुछ सालों तो 20-25 सालों तो इन्ने नगार दे वाले बिल्डिंग पहुँच गई आ, तो हुण तो इहनू मैं चाहुंदा भी इहनू इस तरह ना डिवेलप किया जाए कि एक अद्धा कमरा बन जाए, सारा 25 बिस्तरे का हस्पताल जिहड़ा आ 22 पिंड ते जिहड़े साढ़े अमृतसर जिले दे आ, लास्ट हलका बाबा बकाला पैंदा जी जिहड़ा पहलों ब्यास हुंदा सी, कुछ पिंड साढ़े नाल गुरदासपुर जिले के लगते हैं, घुमाण वाली साइड तक पिंड ने, दकोवा तक पिंड, जिहड़े कुल 40 करीब पिंड जिहड़े आ उन्हां दी ये जरूरत आ। अते अंग्रेज जदों बणाउंदे सी ना कोई भी हस्पताल जां स्कूल ते उह पहलों सर्वे करा के उन्हां ने लोड़ समझी इत्थे कि इत्थे इस इलाके दे विच, क्योंकि अमृतसर दी बिल्कुल टेल ते इह पिंड पै जांदा, ते इत्थे इह हस्पताल बणिया होइआ सीगा। इन्हां दे नां ते बदलदे रहे, कदी मिनी PHC हो गया, कदी कुछ हो गया, पर इहदा हालात जिहड़े आ इह हस्पताल आप बीमार आ मैं समझदा, ते साडी पुरजर मंग इहो ही आ कि नवां हस्पताल भावें सानूं 25 बिस्तरियां दा मिले, सारा डिवेलप करके इहनूं ਨਵੇਂ ਸਿਰਿਆਂ ਤੋਂ ਬਿਲਡਿੰਗ ਜਿਹੜੀ ਉਹ ਬਣਾਈ ਜਾਵੇ। ਸੋ ਤੁਸੀਂ ਇੱਥੇ ਆਏ, ਕੁਝ ਲੋਕ ਪਹੁੰਚੇ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ? ਮੇਰਾ ਜੀ ਰਘਵੀਰ ਸਿੰਘ ਬਾਲ ਆ, ਮੈਂ ਤਾਂ ਬੇਸਿਕਲੀ ਆਸਟ੍ਰੇਲੀਆ ਰਹਿੰਦਾ ਜੀ, ਅਤੇ ਹਾਂਜੀ, ਅਤੇ ਅਸੀਂ ਤਾਂ ਇੱਥੇ ਉਹ ਸਾਲ ਪਿੱਛੋਂ ਆਈਦਾ ਹੈ, ਪਰ ਅਸੀਂ ਜੋ ਕੁਝ ਪਹਿਲਾਂ ਇੱਥੇ ਜਦੋਂ ਪੜ੍ਹਦੇ ਹੁੰਦੇ ਸੀ ਅਸੀਂ ਦੇਖਿਆ ਹੋਇਆ ਸਾਰਾ ਕੁਛ, ਅਤੇ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਹਸਪਤਾਲ ਚੱਲਦਾ ਸੀ, ਸਾਰਿਆਂ ਨੇ ਦੱਸਿਆ ਮੇਰੇ ਤੋਂ ਪਹਿਲਾਂ ਵੀ, ਹਾਂਜੀ, ਅਤੇ ਇਹਨਾਂ ਨੇ ਸਰਪੰਚ ਸਾਹਿਬ ਨੇ ਵੀ ਦੱਸਿਆ, ਸੁਖਵਿੰਦਰ ਸਿੰਘ ਹੋਣਾ ਵੀ ਤੁਹਾਨੂੰ ਬੜੀ ਡਿਟੇਲ 'ਚ ਦੱਸਿਆ ਹੋਇਆ, ਪਰ ਹੁਣ ਇਹ ਤਾਂ ਜਿਵੇਂ ਉਹ ਪਹਿਲਾਂ ਹੀ ਦੱਸ ਚੁੱਕੇ ਨੇ ਵੀ ਇਹ ਹਸਪਤਾਲ ਖੁਦ ਹੀ ਬਿਮਾਰ ਆ, ਅਤੇ ਇਹਨੇ ਕਿਸੇ ਦਾ ਤਾਂ ਕੀ ਇਲਾਜ ਕਰਨਾ। ਅੱਛਾ, ਇੱਕ ਗੱਲ ਇਹ ਵੀ ਜਾਣਨਾ ਚਾਹਾਂਗੇ, ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ, ਇਲਾਕੇ ਦੇ ਲੋਕ, ਪਿੰਡਾਂ ਦੇ ਲੋਕ ਉਹਨਾਂ ਤੋਂ ਮੰਗ ਨਹੀਂ ਸੀ ਕਰਦੇ ਕਿ ਇਹਦਾ ਜਿਹੜਾ ਵਿਕਾਸ ਆ ਉਹ ਕੀਤਾ ਜਾਣਾ ਚਾਹੀਦਾ? ਇਹਨਾਂ ਨੂੰ ਹਰੇਕ ਸਰਕਾਰ ਕੋਲੋਂ ਮੰਗ ਕਰਦੇ ਰਹੇ, ਭਾਵੇਂ ਉਹ ਕਾਂਗਰਸ ਸੀ, ਅਕਾਲੀ ਸੀ, ਕਿਸੇ ਨੇ ਵੀ ਇਹਦਾ ਕੋਈ ਲੁੱਕ ਆਫਟਰ ਨਹੀਂ ਕੀਤਾ, ਅਤੇ ਨਾ ਹੀ ਕੋਈ, ਹੁਣ ਕੁਝ ਸਾਲਾਂ ਤੋਂ ਤਾਂ ਬਿਲਕੁਲ ਡਾਕਟਰ ਵੀ ਨਹੀਂ ਆ ਰਿਹਾ ਨਾ, ਵੀ ਉਹ ਕਦੇ ਕਦੇ ਇੱਕ ਅੱਧਾ ਦਿਨ ਆ ਗਿਆ, ਕੁਝ ਘੰਟਿਆਂ ਵਾਸਤੇ ਆ ਗਿਆ, ਅਤੇ ਉਹ ਜਿਵੇਂ ਹੁਣ ਤਾਂ ਇਹਨਾਂ ਦੱਸਿਆ ਸੀ ਅਕੋਮੋਡੇਸ਼ਨ ਜਿਹੜੀ ਆ ਉਹਦੀ ਬਿਲਡਿੰਗ ਬਿਲਕੁਲ ਢਹਿ ਢੇਰੀ ਹੋ ਚੁੱਕੀ ਹੈ, ਅਤੇ ਅਸੀਂ ਵੈਸੇ ਇੱਕ NRI ਸੁਸਾਇਟੀ ਬਣਾਈ ਹੋਈ, ਵੈਲਫੇਅਰ ਸੁਸਾਇਟੀ, ਅਸੀਂ ਸਰਕਾਰ ਨੂੰ ਚਾਹੁੰਦੇ ਹਾਂ ਵੀ ਉਹ ਇਹਦੀ ਬਿਲਡਿੰਗ ਨੂੰ ਕੁਝ ਨਾ ਕੁਝ ਦੋਵਾਂ ਸਾਨੂੰ ਸਟਾਫ ਪ੍ਰੋਪਰ ਪ੍ਰੋਵਾਈਡ ਕਰਨ, ਅਤੇ ਜਿੰਨੇ NRI ਸਾਡੇ ਭੈਣ ਭਰਾ ਨੇ ਸਾਰੇ ਕੰਟਰੀਜ਼ ਬੈਠੇ ਉਹ ਵੀ ਕੰਟਰੀਬਿਊਟ ਕਰਕੇ, ਅਤੇ ਇਹਦੀ ਬਿਲਡਿੰਗ ਨੂੰ ਅਸੀਂ ਸਵਾਰਨ ਦੀ ਕੋਸ਼ਿਸ਼ ਕਰਾਂ। ਤੁਸੀਂ ਆਸਟ੍ਰੇਲੀਆ ਤੋਂ ਆਏ ਹੋ, ਪਹਿਲੇ ਤਾਂ ਇੱਕ ਇਹ ਵੀ ਗੱਲ ਜਾਣਨਾ ਚਾਹਾਂਗੇ ਕਿ ਇਹ ਤਾਂ ਸਭ ਨੂੰ ਪਤਾ ਕਿ ਉੱਥੇ ਜਿਹੜੇ ਦੇਸ਼ ਨੇ ਉਹ ਕਾਫੀ ਵਿਕਾਸਸ਼ੀਲ ਦੇਸ਼ ਨੇ, ਤੁਸੀਂ ਇੱਥੇ ਪਹੁੰਚੇ ਹੋ, ਕੀ ਤੁਹਾਡਾ ਦਿਲ ਕਰਦਾ ਕਿ ਹੁਣ ਇੱਥੇ ਰਹੀਏ, ਕਿਉਂਕਿ ਇਸ ਤਰੀਕੇ ਇੱਥੇ ਦੀ ਜਿਹੜੀ ਕੰਡੀਸ਼ਨ ਹੈ ਉੱਥੋਂ ਦੀ ਕੰਡੀਸ਼ਨ ਦਾ ਜ਼ਮੀਨ ਅਸਮਾਨ ਦਾ ਫਰਕ? ਬਿਲਕੁਲ ਹੀ, ਇੱਥੇ ਦਾ ਅਤੇ ਉੱਥੋਂ ਦਾ ਜ਼ਮੀਨ ਅਸਮਾਨ ਦਾ ਜੀ, ਉੱਥੇ ਤਾਂ ਛੋਟੇ ਤੋਂ ਛੋਟਾ ਪੰਛੀ ਐਨੀਮਲ ਜਿਹੜਾ ਉਹਦੀ ਵੀ ਲੁੱਕ ਆਫਟਰ ਬੰਦੇ ਨਾਲੋਂ ਬਹੁਤ ਜ਼ਿਆਦਾ ਹੁੰਦੀ ਹੈ, ਅਤੇ ਇੱਥੇ ਤਾਂ ਬੰਦਾ ਪਿਆ ਪਿਆ ਹੀ ਇਲਾਜ ਹੋਣਾ ਹੀ ਮਰ ਜਾਂਦਾ ਜੀ, ਉਹਨੂੰ ਤਾਂ ਇੱਕ ਸਿੰਪਲ ਦਵਾਈ, ਕਿਸੇ ਦੀ ਅੱਖ ਦਾ ਮਾੜਾ ਮੋਟਾ ਹੁੰਦਾ ਉਹਦਾ ਅੱਖਾਂ ਤੋਂ ਬਿਨਾਂ ਉਹਦੀ ਨਿਗਾਹ ਨਹੀਂ ਹੈਗੀ, ਇਸ ਕਰਕੇ ਇੱਥੇ ਰਹਿਣਾ ਮੈਂ ਜੋ ਸਮਝਦਾ ਵੀ ਉਹਨਾਂ ਦੀਆਂ ਜਿਹੜੀ ਜੋ ਵੀ ਸਰਕਾਰ ਆਉਂਦੀ ਆ ਉਹਨਾਂ ਨੂੰ ਇੱਥੇ ਕੁਝ ਨਾ ਕੁਝ ਇੱਥੋਂ ਦੇ ਜਿਹੜੇ ਸਿਟੀਜ਼ਨ ਨੇ ਉਹਨਾਂ ਵਾਸਤੇ ਲੁੱਕ ਆਫਟਰ ਕਰਨਾ ਚਾਹੀਦਾ ਜੀ। ਹਾਂਜੀ, ਤੁਸੀਂ ਇਸ ਵਿਧਾਨ ਸਭਾ ਚੋਣਾਂ ਗਈਆਂ ਨੇ, ਆਮ ਆਦਮੀ ਪਾਰਟੀ ਨੇ ਬੜੇ ਦਾਅਵੇ ਕੀਤੇ ਸੀ, ਗਰੰਟੀਆਂ ਦਿੱਤੀਆਂ ਸੀ ਲੋਕਾਂ ਨੂੰ, ਤੁਸੀਂ ਸਾਨੂੰ ਜਿਤਾਓ, ਅਸੀਂ ਤੁਹਾਡੀ ਸਿਹਤ ਸੁਵਿਧਾਵਾਂ ਪਹਿਲੇ ਨਾਲੋਂ ਬਿਹਤਰ ਕਰਾਂਗੇ, ਹਾਲਾਂਕਿ ਪਹਿਲੀ ਸਰਕਾਰਾਂ 'ਤੇ ਕਾਫੀ ਨਿਸ਼ਾਨੇ ਕਸੇ, ਪਰ ਹੁਣ ਆਪ ਇੱਕ ਗੱਲ ਇਹ ਵੀ ਸਾਹਮਣੇ ਆਈ ਕਿ ਜਿਹੜੇ 500 ਮੁਹੱਲਾ ਕਲੀਨਿਕ ਨੇ ਉਹ ਉਹਨਾਂ ਨੂੰ ਪੰਜਾਬ ਵਾਸੀਆਂ ਨੂੰ ਉਹਨਾਂ ਨੇ ਸਮਰਪਿਤ ਕੀਤੇ ਨੇ, ਕੀ ਇਸ ਇਲਾਕੇ ਦੇ ਵਿੱਚ ਵੀ ਕੋਈ ਮੁਹੱਲਾ ਕਲੀਨਿਕ ਪਹੁੰਚਿਆ ਇਸ ਬਿਲਡਿੰਗ ਤੋਂ ਇਲਾਵਾ? ਇੱਥੇ ਕੋਈ ਨਹੀਂ ਹੈਗਾ ਜੀ, ਸਾਡੇ 'ਤੇ ਕੋਈ ਨਹੀਂ ਹੈਗਾ, ਮਤਲਬ ਮੇਰੀ ਨੌਲੇਜ ਦੇ ਵਿੱਚ ਜਦੋਂ ਦਾ ਆਇਆ, ਬਾਕੀ ਸਰਪੰਚ ਸਾਹਿਬ ਹੁਣੀ ਤੁਹਾਨੂੰ ਬੈਠੇ ਹੋਏ ਨੇ, ਪਰ ਅਸੀਂ ਇਹਨੂੰ ਵੈਸੇ ਵੀ ਮੁਹੱਲਾ ਕਲੀਨਿਕ ਨਹੀਂ ਹੈ ਸਾਡਾ, ਤਾਂ ਬਹੁਤ ਵੀ ਹੋਸਪਿਟਲ ਸੀ ਇੱਥੇ, ਜਿਵੇਂ ਇਹਨਾਂ ਨੇ ਦੱਸਿਆ ਵੀ ਇੱਥੇ ਤਾਂ 25 ਬੈੱਡ ਦਾ ਹੋਸਪਿਟਲ ਜਿਹੜਾ ਉਹ ਬਣਨਾ ਚਾਹੀਦਾ ਹੈ, ਕਿਉਂਕਿ 40 ਪਿੰਡਾਂ ਦਾ ਸੈਂਟਰ ਹੈ, ਇੱਥੇ ਮੁਹੱਲਾ ਕਲੀਨਿਕ ਤਾਂ ਉੱਥੇ ਬਣਾਉਣੇ ਚਾਹੀਦੇ ਜਿੱਥੇ ਕੁਝ ਵੀ ਸਹੂਲਤ ਕੋਈ ਨਹੀਂ ਹੈਗੀ, ਇਸ ਕਰਕੇ ਇਹ ਤਾਂ ਸਾਡੀ ਬਿਲਕੁਲ ਅਸੀਂ ਰਜ਼ੀਮੰਦੀ ਨਹੀਂ ਇਸ ਵਾਸਤੇ ਵੀ ਇੱਥੇ ਮੁਹੱਲਾ ਕਲੀਨਿਕ 2 ਬੈੱਡਰੂਮ ਦਾ ਬਣਾਇਆ ਜਾਵੇ। ਬਿਲਕੁਲ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਹੜਾ ਇੱਥੇ ਜਿਹੜੀ ਜ਼ਰੂਰਤ ਹੈ ਉੱਥੇ ਸਟਾਫ ਦੀ ਹੈ ਅਤੇ ਇਹਦੀ ਮੇਨਟੇਨੈਂਸ ਦੀ ਹੈ, ਮੁਹੱਲਾ ਕਲੀਨਿਕ 40 ਪਿੰਡਾਂ ਦੇ ਵਾਸਤੇ ਕਾਫੀ ਨਹੀਂ ਹੋਏ? ਨਾ ਨਾ ਜੀ, ਬਿਲਕੁਲ ਹੀ ਨਹੀਂ, ਉਹ ਇੰਪੋਸੀਬਲ ਹੈ ਉਹ ਤਾਂ ਬੇਸਿਕਲੀ, ਇੱਥੇ ਤਾਂ ਸਾਨੂੰ ਪ੍ਰੋਪਰ, ਹਾਂਜੀ ਹਾਂਜੀ, ਇੱਥੇ ਤਾਂ ਸਾਨੂੰ ਪ੍ਰੋਪਰ ਰੂਮ ਚਾਹੀਦੇ ਨੇ, ਜਿਹਦੇ 'ਚ ਐਡਮਿਸ਼ਨ ਵੀ ਕਿਸੇ ਨੂੰ ਪੇਸ਼ੈਂਟ ਕੋਈ ਐਮਰਜੈਂਸੀ ਵਾਲੇ ਕਰਾਉਣਾ ਚਾਹੁੰਦੇ ਹਾਂ ਅਸੀਂ, ਅਤੇ ਉਹਨਾਂ ਨੂੰ ਲੁੱਕ ਆਫਟਰ ਕੀਤੇ ਜਾਣ। ਅੱਛਾ, ਤੁਸੀਂ ਆਸਟ੍ਰੇਲੀਆ ਤੋਂ ਆਏ, ਲੱਗਿਆ ਤੁਹਾਨੂੰ ਕਿ ਮੈਂ ਆਪਣੇ ਪਿੰਡ ਆਇਆ, ਖੁਸ਼ੀ ਮਹਿਸੂਸ ਹੋਈ ਕਿ ਮੈਂ ਆਪਣੇ ਸ਼ਹਿਰ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਵਾਪਸ ਪਹੁੰਚਿਆ ਵਾਂ, ਅਤੇ ਇੱਥੋਂ ਦੀ ਜਿਹੜੀ ਹਾਲਾਤ ਹੈ ਉਸ ਨੂੰ ਦੇਖ ਕੇ ਮਨ ਨੂੰ ਕਿਸ ਤਰੀਕੇ ਦਾ ਮਹਿਸੂਸ ਹੁੰਦਾ?
मन नू खुशी तो क्योंकि साड़ियां जड़ा इत्थे ने जी, वह तो हमेशा असी आना ही आना, पर इस दी हालत जिहड़ी हस्पताल दी देख के तो इन्ना क मन निराश होया, कोई मतलब कहण दी गल नहीं। साडे पिंड मुंडे स्पोर्ट्स क्लब चला रहे ने बताले दा, हाकी दे दो प्लेयर साडे इंटरनेशनल ने दिलप्रीत एक होर, बहुत कुछ हो रहा, पर आ जिहड़ी हस्पताल दी जिन्नी खस्ता हालत है ना वेख के ये निराश ही होए हैं जी बिल्कुल। अच्छा असं ये भी गल पूछनी चाहवांगे कि जिहड़े इत्थों दे विधायक ने उन्हां दा तक किसी ने कभी पहुँच की कि तुसीं हुण नवीं सरकार दे विच आए हो, काफ़ी गरंटियां दित्तियां सी, ते इत्थे भी थोड़ा जिहा ध्यान मारो ये बारे तुहानूं सरपंच साहब दस सकते ने भी किसी ने, असी साडे वल्लों नहीं, असी उन्हां नूं कोशिश करांगे डेफिनेटली, इत्थे तौंग ने अपने आम आदमी पार्टी तों ते उन्हां नूं असी डेफिनेटली मिल के दसांगे। बाकी हेडमास्टर साहब उन्हां नूं सर की कहना चाहते हो सब तो पहले के अरविंदर सिंह रिटायर्ड हेडमास्टर, तो जो पहलों साडा पिंड सी जो इहदी डिवेलपमेंट सी उहदे लई असी गांह तों जीरो आ, कोई डिवेलपमेंट नहीं। 1865 दा मिडल स्कूल सी इस पिंड विच, और 1935 दा इह हॉस्पिटल आ, 1935 दा ही वैटनरी हॉस्पिटल आ, पर कोई हाल नहीं इदां दा चंगा हैल्थ वालों कोई नहीं। जिहड़े मुहल्ला क्लीनिक खुलने ने बेशक खुलण, पर जिथे नहीं, जिथे ਇਹ ਸੁਵਿਧਾ ਪਹਿਲੋਂ ਹੈਗੀ ਆ ਉੱਥੇ ਸਿਰਫ ਸਟਾਫ ਨੂੰ ਭੇਜਣ, ਡਾਕਟਰ ਭੇਜਣ, ਫਾਰਮੇਸਿਸਟ ਨੂੰ ਭੇਜਣ, ਨਰਸਾਂ ਨੂੰ ਭੇਜਣ, ਉਹਨਾਂ ਦਾ ਕੋਈ ਪ੍ਰੋਵਾਈਡ ਉਹਨਾਂ ਨੂੰ ਕਰਨਾ ਚਾਹੀਦਾ ਉਹਨਾਂ ਨੂੰ। ਅਤੇ ਹਾਲ ਤੁਸੀਂ ਵੇਖ ਹੀ ਲਿਆ ਵੀ ਕੀ ਆ, ਪਰ ਇਹ ਸਾਡੇ ਜਿੰਨੇ NRI ਨੇ ਉਹ ਚਾਹੁੰਦੇ ਆ ਵੀ ਅਸੀਂ ਪੈਸੇ ਖਰਚ ਕੇ ਬਿਲਡਿੰਗ ਵੀ ਤਿਆਰ ਕਰ ਸਕਦੇ ਹਾਂ, ਪਰ ਜੇ ਸਾਨੂੰ ਸਟਾਫ ਦੇ ਦੇਣ। ਫਰਜ਼ ਤਾਂ ਸਰਕਾਰਾਂ ਦਾ ਵੈ, ਸੁਸਾਇਟੀਆਂ ਹਾਲਾਂਕਿ ਅੱਗੇ ਆ ਰਹੀਆਂ ਨੇ, ਬਹੁਤ ਵੱਡੀ ਵਧੀਆ ਗੱਲ ਹੈ, ਪਰ ਕੀ ਸਮਝਦੇ ਹੋ ਕਿ ਖਾਲੀ ਸੁਸਾਇਟੀ ਦੇ ਉਪਰਾਲੇ ਦੇ ਨਾਲ ਇਸ ਨੂੰ ਡਿਵੈਲਪ ਕੀਤਾ ਜਾ ਸਕਦਾ? ਜਿਹੜੇ ਮੁਲਾਜ਼ਮ ਨੇ ਤੁਸੀਂ ਆਪਣੇ ਤੌਰ 'ਤੇ ਤਾਂ ਉਹਨਾਂ ਨੂੰ ਰੱਖ ਨਹੀਂ ਸਕਦੇ, ਉਹ ਸਰਕਾਰ ਵੱਲੋਂ ਹੀ ਇੱਥੇ ਤੈਨਾਤ ਕੀਤੇ ਜਾਣੇ, ਇਸ ਦਾ ਕੋਈ ਕਾਰਨ ਦੱਸੋ ਕਿ ਜਿਹੜੇ ਇੱਥੇ ਮੁਲਾਜ਼ਮ ਨੇ ਉਹ ਜ਼ਿਆਦਾ ਦੇਰ ਨਹੀਂ ਟਿਕਦੇ, ਅਤੇ ਕਿਉਂ ਨਹੀਂ ਇੱਥੇ ਕੋਈ ਡਾਕਟਰ? ਅਸਲ ਵਿੱਚ ਹਰ ਆਦਮੀ ਜਿਹੜਾ ਉਹ ਸ਼ਹਿਰ ਨੂੰ ਭੱਜਦਾ ਅੱਜ ਕੱਲ੍ਹ, ਬਾਬੇ ਬਕਾਲੇ ਤੋਂ ਗਾਂਹ ਆਉਣ ਨੂੰ ਤਿਆਰ ਨਹੀਂ, ਚਾਹੇ ਉਹ ਬੈਂਕ ਇੰਪਲਾਈ ਨੇ, ਚਾਹੇ ਉਹ ਹੋਸਪਿਟਲ 'ਚ ਆ, ਚਾਹੇ ਕਹਿ ਲਓ ਵੀ ਐਜੂਕੇਸ਼ਨ 'ਚ ਆ, ਪਰ ਇਹ ਆ ਵੀ ਜਿਹੜੇ ਸਿਆਣੇ ਆ ਉਹਨਾਂ ਦੀ ਮਜਬੂਰੀ ਆ, ਉਹਨਾਂ ਨੂੰ ਆਉਣਾ ਪੈਂਦਾ ਅਤੇ ਆਉਣਾ ਚਾਹੀਦਾ ਵਾ, ਜੋਬ ਤਾਂ ਮਿਲ ਹੀ ਨਹੀਂ ਰਹੀਆਂ ਗਾਂ ਗਾਂ ਜਿਹੜੇ ਹੈਗੇ ਘੱਟੋ ਘੱਟ ਉਹ ਹੁਣ ਇੱਥੇ ਸੁਧੀਰ ਡਾਕਟਰ ਹੁੰਦੇ ਸੀ, ਸੁਧੀਰ ਅਰੋੜਾ, ਮੇਰਾ ਖਿਆਲ ਆ ਵੀ 7-8 ਸਾਲ ਪਹਿਲਾਂ ਹੁੰਦੇ ਸੀ, ਉਦੋਂ ਬਾਅਦ ਇੱਥੇ ਜਿਹੜੇ ਵੀ ਡਾਕਟਰ ਆਏ ਕੁਝ ਉਹਨਾਂ ਬਾਬੇ ਬਕਾਲਿਓਂ ਭੇਜੇ, ਪਰ ਉਹ ਇੱਕ ਅੱਧਾ ਦਿਨ ਆਉਂਦੇ ਸੀ, ਕੁਝ ਘੰਟੇ ਆਉਂਦੇ ਸੀ, ਉਦੋਂ ਬਾਅਦ ਉਹ ਕਹਿੰਦੇ ਸੀ ਵੀ ਉੱਥੇ ਬਾਬੇ ਬਕਾਲੇ ਸਾਡੀ ਡਿਊਟੀ ਆ। ਇੱਥੇ ਹਾਲ ਉਦੋਂ ਤੋਂ ਬਹੁਤ ਮਾੜਾ ਹੋਇਆ, ਇਦੋਂ ਪਹਿਲਾਂ ਜਦੋਂ ਅਸੀਂ ਛੋਟੇ ਸੀ ਉਸ ਵੇਲੇ ਹਾਲੀ ਕੁ ਡਾਕਟਰ ਇੱਥੇ ਹੈ ਸੀ, ਕੰਪਾਊਂਡਰ ਸੀ, ਸਕੂਲ ਵਿੱਚ ਵੀ ਉਹ ਜਾ ਕੇ ਅਤੇ ਬੱਚਿਆਂ ਨੂੰ ਸਾਰਿਆਂ ਦਾ ਚੈੱਕਅਪ ਕਰਦੇ ਸੀ, ਅਤੇ ਉਦੋਂ ਬਾਅਦ ਡਾਕਟਰ ਨਿਰਮਲ ਸੋਹਣੀ ਆਏ, ਦੀਪ ਸਿੰਘ ਆਏ, ਇੱਕ ਹੋਰ ਸੀਗੇ ਖੁੱਲਰ ਸਾਹਿਬ, ਹਾਂ ਗੋਲਡ ਮੈਡਲਿਸਟ ਸੀ ਉਹ, ਅਤੇ ਉਸ ਵੇਲੇ ਠੀਕ ਸੀ। ਪਰ ਤੁਸੀਂ ਵੀ ਇੱਕ ਸਰਕਾਰੀ ਨੌਕਰੀ ਸਰਕਾਰ ਦੇ ਵਿੱਚ ਤੁਸੀਂ ਸੇਵਾ ਨਿਭਾਈ ਹੈ, ਬੱਚਿਆਂ ਨੂੰ ਪੜ੍ਹਾਇਆ, ਕਾਫੀ ਬੱਚੇ ਤੁਹਾਡੇ ਹੱਥ ਦੇ ਨਿਕਲੇ, ਅੱਜ ਕਾਮਯਾਬ ਹੋਏ ਹੋਣਗੇ, ਕੀ ਲੱਗਦਾ ਕਿ ਸਰਕਾਰੀ ਇੱਕ ਨਾ ਇੱਕ ਕਹਾਵਤ ਜਾਂ ਇੱਕ ਕਹਿ ਲਓ ਕਿ ਲੋਕਾਂ ਦੀ ਮਾਨਸਿਕਤਾ ਬਣੀ ਹੈ ਕਿ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹ ਕੰਮ ਕਰਕੇ ਨਹੀਂ ਖੁਸ਼, ਤੁਸੀਂ ਵੀ ਇੱਕ ਸਰਕਾਰ ਦੇ ਮੁਲਾਜ਼ਮ ਰਹਿ ਕੇ ਸੇਵਾ ਨਿਭਾਈ ਹੈ, ਕੀ ਸਮਝਦੇ ਹੋ ਤੁਹਾਡੇ ਵੇਲੇ ਅਤੇ ਅੱਜ ਦੇ ਵੇਲੇ 'ਚ ਕਿੰਨਾ ਕੁ ਫਰਕ? ਨਹੀਂ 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 ਇਹੋ ਜਿਹੀ ਕੋਈ ਗੱਲ ਨਹੀਂ ਗੀ, ਸਰਕਾਰੀ ਮੁਲਾਜ਼ਮ ਬਹੁਤ ਵਧੀਆ ਨੇ ਅਤੇ ਬਹੁਤ ਵਧੀਆ ਨੌਕਰੀ ਕਰ ਰਹੇ ਆ, ਬਹੁਤ ਵਧੀਆ ਪੜ੍ਹਾ ਰਹੇ ਆ ਜੇ ਐਜੂਕੇਸ਼ਨ ਡਿਪਾਰਟਮੈਂਟ 'ਚ, ਇਹੋ ਜਿਹੀ ਕੋਈ ਗੱਲ ਨਹੀਂ, ਜੇ ਬੈਂਕ 'ਚ ਤਾਂ ਬੈਂਕ 'ਚ ਵੀ ਬਹੁਤ ਵਧੀਆ, ਪਰ ਸਟਾਫ ਹੀ ਬਹੁਤ ਘੱਟ ਗਿਆ, ਗਾਂਹ ਆ ਹੀ ਨਹੀਂ ਰਹੇ। ਅਤੇ ਇਸ ਹੈਲਥ ਕੇਅਰ ਦੇ ਵਿੱਚ ਤਾਂ ਸੈਂਟਰ ਦੇ ਵਿੱਚ ਤਾਂ ਕੋਈ ਇੱਥੇ ਮੁਲਾਜ਼ਮ ਨਹੀਂ ਆ, ਅਤੇ ਇੱਥੇ ਸਮਝਦੇ ਹੋ ਘਾਟ ਹੈ, ਅਤੇ ਸਰਕਾਰ ਨੇ ਇੱਥੇ ਕਿਉਂ ਨਹੀਂ ਕੋਈ ਮੁਲਾਜ਼ਮ ਪਹੁੰਚਾਇਆ? ਨਹੀਂ ਇੱਥੇ ਹੈ, ਮੇਰਾ ਖਿਆਲ ਨਰਸ ਹੈ ਇੱਕ ਸ਼ਾਇਦ, ਟੈਸਟ ਕਰਨ ਵਾਲੇ, ਪਰ ਉਹਨਾਂ ਕੋਲ ਕੋਈ ਫੈਸਿਲਿਟੀਜ਼ ਨਹੀਂ ਨਾ ਹੈਗੀਆਂ। ਬਿਲਕੁਲ, ਪਹਿਲੇ ਵੀ ਫਾਰਮੇਸੀ ਦੀ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਸੀ ਕਿ ਜਿਸ ਦੇ ਵਿੱਚ ਕੋਈ ਦਵਾਈ ਨਹੀਂ ਹੈ, ਕੁਛ ਨਹੀਂ ਹੈ, ਇਹਨਾਂ ਨਾਲ ਵੀ ਗੱਲ ਕਰਦੇ। ਸਰ ਕੀ ਨਾਮ ਤੁਹਾਡਾ? ਸੁਵਿੰਦਰ ਸਿੰਘ, ਸਰਪੰਚ ਬਤਾਲਾ ਜੀ। ਸਰਪੰਚ ਸਾਹਿਬ, ਤੁਸੀਂ ਪਿੰਡ ਨੂੰ ਨੁਮਾਇੰਦੇ ਹੋ ਲੋਕਾਂ ਦੇ, ਲੋਕਾਂ ਨੇ ਤੁਹਾਨੂੰ ਚੁਣ ਕੇ ਅੱਗੇ ਕੀਤਾ, ਤਾਂ ਤੁਹਾਡਾ ਵੀ ਫਰਜ਼ ਬਣਦਾ ਸੀ ਕਿ ਇਸ ਹੈਲਥ ਕੇਅਰ ਸੈਂਟਰ ਦੇ ਵਿੱਚ ਜਿਹੜੀਆਂ ਫੈਸਿਲਿਟੀਆਂ ਨੇ ਸਰਕਾਰ ਤੱਕ ਆਵਾਜ਼ ਪਹੁੰਚਾ ਕੇ ਪਹੁੰਚਾਉਣੀਆਂ, ਕੀ ਕਿੱਥੇ ਘਾਟ ਰਹਿ ਗਈ, ਕਿੱਥੇ ਕਮੀ ਰਹਿ ਗਈ? ਸਰਕਾਰ ਨੂੰ ਅਸੀਂ ਬੇਨਤੀ ਕਰਦੇ ਰਹੇ ਹਾਂ, ਉਹ ਸਾਨੂੰ ਅੱਗੋਂ ਕਹਿੰਦੇ ਕਿਹੜਾ ਡਾਕਟਰ ਲਾਈਏ, ਡਾਕਟਰ ਤਾਂ ਇਹਨਾਂ ਨੂੰ ਪਤਾ ਹੁੰਦਾ ਸਰਕਾਰਾਂ ਨੂੰ ਵੀ ਕਿਹੜਾ ਡਾਕਟਰ, ਜਿਹੜਾ ਤੁਹਾਡੇ ਕੋਲ ਪੁੱਛਦੇ ਨੇ ਕਿਹੜਾ ਡਾਕਟਰ, ਕਿਹੜਾ ਡਾਕਟਰ ਲਾਈਏ, ਡਾਕਟਰ ਤਾਂ ਸਰਕਾਰ ਨੇ ਲਾਉਣਾ, ਸਰਪੰਚ ਨੇ ਡਾਕਟਰ ਥੋੜ੍ਹੀ ਅਪੁਆਇੰਟ ਕਰਨਾ, ਜੇ ਕੋਈ ਆਉਂਦਾ ਇੱਕ ਦਿਨ ਵਾਸਤੇ ਤਾਂ 4 ਦਿਨ ਉਹਦੀ ਡਿਊਟੀ ਬਾਬੇ ਬਕਾਲੇ ਹੁੰਦੀ ਹੈ। ਇਹ 40 ਪਿੰਡਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ, ਜਦੋਂ ਕਿ ਇਹ 1935 ਤੋਂ ਮੈਂ ਅੱਗੇ ਬੇਨਤੀ ਕੀਤੀ ਆ, ਸਾਡੇ ਆਰਮੀ ਦੇ ਸਰਦਾਰਾਂ ਨੇ ਇਹ ਹਸਪਤਾਲ ਬਣਾਇਆ ਸੀ, ਅੰਗਰੇਜ਼ ਸਰਕਾਰ ਨੇ ਇਹਨੂੰ ਬਣਾਇਆ, ਕਦੇ ਡਾਕਟਰ ਅੱਜ ਤੋਂ 15-20 ਸਾਲ ਰਹਿੰਦੇ
ਰਹਿੰਦੇ ਰਹੇ ਨੇ, ਸੇਵਾ ਕਰਦੇ ਰਹੇ ਨੇ। ਹੁਣ 15-20 ਸਾਲਾਂ ਤੋਂ ਤਾਂ ਬੁਰਾ ਹਾਲ, ਜਿਹੜੇ ਦੁਨੀਆ ਦੁਖੀ ਆ। ਆ ਮੇਰੀ ਸਿੱਧੀ ਗੱਲ ਤੁਹਾਡੇ ਨਾਲ। ਇਹ ਵੀ ਆਪਾਂ ਸੁਣਿਆ ਸੀ ਕਿ ਜਿਹੜਾ ਇੱਥੇ ਇਸ ਨੂੰ ਹੋਸਪਿਟਲ ਨੂੰ ਜਿਹੜਾ ਉਹ ਮੁਹੱਲਾ ਕਲੀਨਿਕ ਦੇ ਵਿੱਚ ਤਬਦੀਲ ਕਰਨਾ ਚਾਹੁੰਦੇ ਸੀ, ਕਿ ਇੱਥੇ ਸਰਕਾਰ ਦੇ ਜਿਹੜੇ ਮੁਲਾਜ਼ਮ ਨੇ ਉਹ ਪਹੁੰਚੇ ਸੀ ਕਿ ਉਹਨਾਂ ਨੇ ਤੁਹਾਨੂੰ ਗੱਲ ਕੀਤੀ ਕਿ ਅਸੀਂ ਇੱਥੇ ਤੁਹਾਨੂੰ ਮੁਹੱਲਾ ਕਲੀਨਿਕ ਦੇ ਦਿੰਦੇ ਹਾਂ? ਸਾਡੇ ਕੋਲ ਕੋਈ ਨਹੀਂ ਆਇਆ, ਕਿਸੇ ਗੱਲ ਨਹੀਂ ਕੀਤੀ। ਮੁਹੱਲਾ ਕਲੀਨਿਕ ਦੀ ਇੱਥੇ ਕਾਹਦੀ ਲੋੜ ਹੈ? ਇਹ ਹਸਪਤਾਲ ਦੀ ਬਿਲਡਿੰਗ ਹੈ, ਇਹਨੂੰ ਠੀਕ ਕਰਨ ਡਾਕਟਰ ਚਾਹੀਦੇ। ਮੁਹੱਲਾ ਕਲੀਨਿਕ ਦੇ 40 ਪਿੰਡਾਂ ਨੂੰ ਮੁਹੱਲਾ ਕਲੀਨਿਕ ਇੱਥੇ ਕੀ ਸਵਾਰ ਸਕਦਾ ਜੀ? ਮੁਹੱਲਾ ਕਲੀਨਿਕ ਦੀ ਲੋੜ ਨਹੀਂ ਗੀ। ਇੱਥੇ ਹੋਸਪਿਟਲ ਦੀ ਬਿਲਡਿੰਗ ਠੀਕ ਕੀਤੀ ਜਾਵੇ ਤਾਂ ਡਾਕਟਰ ਭੇਜੇ ਜਾਣ। ਮੁਹੱਲਾ ਕਲੀਨਿਕ ਦੇ ਇੱਕ ਮੁਹੱਲੇ ਆਸਤੇ ਹੋ ਜਾਂ ਇੱਕ ਪਿੰਡ ਦੀ, ਤਾਂ 40 ਪਿੰਡਾਂ ਦਾ ਕੇਂਦਰ ਹੈ। ਅਸੀਂ ਸਰਕਾਰ ਕੋਲੋਂ ਰਿਕੁਐਸਟ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹ 40 ਪਿੰਡਾਂ ਦਾ ਜੋ ਹੈਗਾ ਸੈਂਟਰ ਪਿੰਡ ਬਤਾਲਾ, ਅੱਗੇ ਦੱਸਿਆ ਮੇਰੇ ਨਾਲ ਸਾਥੀਆਂ ਨੇ ਵੀ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ, ਇਹ ਇਤਿਹਾਸਕ ਨਗਰ ਹੈ, ਇਹਨੂੰ ਅਣਗੋਲਿਆ ਕੀਤਾ ਜਾ ਰਿਹਾ, ਸਰਕਾਰਾਂ ਇਹਦੀ ਬਾਂਹ ਨਹੀਂ ਫੜ ਰਹੀਆਂ। ਸਾਰੀਆਂ ਸਰਕਾਰਾਂ ਨੂੰ ਬੇਨਤੀ ਕਰਦੇ ਰਹੇ ਹਾਂ, ਬਾਬੇ ਬਕਾਲਾ ਸਾਹਿਬ ਸਟੇਜ 'ਤੇ ਮੇਲੇ ਲੱਗਦੇ ਉੱਥੇ ਜਾਓਗੇ ਬੇਨਤੀ ਕਰਦੇ, ਪਰ ਪਤਾ ਨਹੀਂ ਇਹਨਾਂ ਦੀ ਕਿਉਂ ਨੀਂਦਰਾਂ ਆਈਆਂ ਸਰਕਾਰਾਂ ਨੂੰ। ਅਸੀਂ ਸਾਰੀਆਂ ਅਕਾਲੀ ਸਰਕਾਰ ਨੂੰ ਵੀ ਕਹਿੰਦੇ, ਕਾਂਗਰਸ ਨੂੰ ਕਿਹਾ, ਹੁਣ ਵਾਲਿਆਂ ਨੂੰ ਵੀ ਕਹਿਣ ਰਹੇ ਹਾਂ। ਇਹਨਾਂ ਨਵਾਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ, ਮੁਹੱਲਾ ਕਲੀਨਿਕ ਨਹੀਂ, ਇਹ ਤਾਂ ਇਹ ਹੋਸਪਿਟਲ ਨੂੰ ਠੀਕ ਕਰਨ ਨੂੰ, ਅਤੇ ਇਹਨੂੰ ਜਿਵੇਂ ਅੱਗੇ ਮੇਰੇ ਸਾਥੀਆਂ ਦੱਸਿਆ, ਇਹਦੇ 20-25 ਬਿਸਤਰਿਆਂ ਦਾ ਹਸਪਤਾਲ ਬਣਾ ਕੇ ਦੇਣ ਅਤੇ ਕੋਈ ਡਾਕਟਰ ਭੇਜਣ, ਇਹਦੇ ਹੈ ਹੀ ਕੱਖ ਨਹੀਂ ਗਾ, ਅਤੇ ਲੋਕ ਦੁਖੀ ਨੇ ਇਹਨਾਂ ਹੱਥੋਂ। ਅੱਛਾ, ਨਵੀਂ ਸਰਕਾਰ ਬੰਦਿਆਂ, ਅਸੀਂ ਵੀ ਕਾਫੀ ਵੀਡੀਓਜ਼ ਦੇਖੀਆਂ, ਤੁਸੀਂ ਵੀ ਦੇਖੀਆਂ ਹੋਣਗੀਆਂ ਸੋਸ਼ਲ ਮੀਡੀਆ 'ਤੇ, ਜਿਹੜੇ ਵਿਧਾਇਕ ਨੇ ਉਹ ਅਚਨਚੇਤ ਕਿੱਥੇ ਛਾਪੇ ਮਾਰਦੇ ਨੇ ਥਾਣਿਆਂ ਦੇ ਵਿੱਚ, ਹੋਸਪਿਟਲਾਂ ਦੇ ਵਿੱਚ, ਕਿ ਆਪਾਂ ਉੱਥੋਂ ਦਾ ਜਿਹੜਾ ਰਿਐਲਿਟੀ ਚੈੱਕ ਹੈ ਉਹ ਕਰਕੇ ਆਈਏ ਕਿ ਮੁਲਾਜ਼ਮ ਕੀ ਕਰ ਰਹੇ ਨੇ। ਕਿ ਇਸ ਹੋਸਪਿਟਲ ਦੇ ਵਿੱਚ ਜਿਹੜੇ ਇੱਥੋਂ ਦੇ ਵਿਧਾਇਕ ਨੇ ਉਹ ਕਦੀ ਇੱਥੇ ਛਾਪਾ ਮਾਰਨ, ਕਦੀ ਇੱਥੇ ਇਸ ਦਾ ਸਾਰ ਲੈਣ ਨਹੀਂ ਪਹੁੰਚੇ? ਇੱਥੇ ਆਈ ਕੱਖ ਨਹੀਂ, ਛਾਪਾ ਉਹਨੇ ਕਾਹਦਾ ਮਾਰਨਾ? ਵਿਧਾਇਕ ਨੇ ਜੀ, ਵਿਧਾਇਕ ਸਾਡਾ ਬਣਾਇਆ, ਅਸੀਂ ਬਣਾਇਆ ਵਿਧਾਇਕ ਨੂੰ, ਪਰ ਛਾਪਾ ਕਿਤੇ ਮਾਰਨਾ? ਪਿੱਪਲ 'ਤੇ ਵੋਟ 'ਤੇ ਮਾਰਨਾ ਵਿਧਾਇਕ ਨੇ? ਛਾਪਾ ਇੱਥੇ ਹੈ ਕੁਛ ਨਹੀਂ ਗਾ। ਅੱਛਾ, ਤੁਸੀਂ ਵਿਧਾਇਕ ਹੋ, ਵਿਧਾਇਕ ਤੁਸੀਂ ਮਾਫ ਕਰਨਾ, ਤੁਸੀਂ ਸਰਪੰਚ ਹੋ, ਅਤੇ ਸਰਪੰਚ ਦਾ ਇੱਕ ਫਰਜ਼ ਬਣਦਾ ਕਿ ਵਿਧਾਇਕ ਨਾਲ ਗੱਲ ਕਰੀਏ, ਕਿਉਂਕਿ ਜਿਹੜੇ ਪਿੰਡ ਦੇ ਸਾਰੇ ਲੋਕ ਨੇ ਉਹਨਾਂ ਦੇ ਵਿੱਚ ਪੋਸੀਬਿਲਟੀ ਨਹੀਂ ਹੈ ਕਿ ਉਹ ਸਾਰੇ ਇਕੱਠੇ ਹੋ ਕੇ, ਵੈਸੇ ਜਾਣਾ ਚਾਹੀਦਾ, ਪਰ ਉਹ ਉਹਨਾਂ ਦੀ ਆਵਾਜ਼ ਤੱਕ ਗੱਲ ਕਰਨ ਦਾ ਇੱਕ ਢੰਗ ਹੋਏਗਾ, ਪਰ ਤੁਸੀਂ ਉਹਨਾਂ ਤੱਕ ਜਿਹੜੀ ਆਵਾਜ਼ ਆਪਣੀ ਪਹੁੰਚਾ ਸਕਦੇ ਹੋ। ਇਸ ਹੋਸਪਿਟਲ ਦੇ ਬਾਰੇ ਗੱਲ ਕੀਤੀ ਕਦੀ ਕਿ ਤੁਹਾਡੀ ਸਰਕਾਰ ਨੇ ਕਾਫੀ ਦਾਅਵੇ ਗਰੰਟੀਆਂ ਦਿੱਤੀਆਂ ਸੀ, ਤੁਸੀਂ ਇਸ ਦਾ ਧਿਆਨ ਨਹੀਂ ਕੀਤਾ? ਅਸੀਂ ਉਹਨਾਂ ਨਾਲ ਲੜਨਾ ਥੋੜ੍ਹੀ ਹੈ ਜੀ, ਉਹ ਮੁਹੱਲਾ ਕਲੀਨਿਕ ਦੀ ਗੱਲ ਕਰ ਰਹੇ ਜਿਹੜੀ ਸਾਨੂੰ ਪਸੰਦ ਨਹੀਂ ਗੀ। ਇਸ ਹਸਪਤਾਲ 'ਤੇ ਮੁਹੱਲਾ ਕਲੀਨਿਕ ਦੀ ਕੋਈ ਲੋੜ ਨਹੀਂ ਗੀ, ਇਹਨੂੰ ਹਸਪਤਾਲ ਨੂੰ ਠੀਕ ਕਰਨ, ਇਹਨੂੰ ਵੱਡਾ ਕਰਨ। ਇਹ ਜੇ ਮੁਹੱਲਾ ਕਲੀਨਿਕ ਬਣਾ ਦੇਣ ਤਾਂ ਉਹਦਾ ਕੋਈ ਫਾਇਦਾ ਨਹੀਂ ਹੋਏਗਾ। ਬਾਕੀ ਸਰਕਾਰ ਆ ਜੋ ਮਰਜ਼ੀ ਕਰ ਲਏ, ਇਹਨੂੰ ਸਰਕਾਰ ਨਾਲ ਲੜਨਾ ਥੋੜ੍ਹੀ ਹੈ, ਪਰ ਮਤਲਬ ਨਹੀਂ ਗਾ ਕਿ ਇੱਥੇ ਮੁਹੱਲਾ ਕਲੀਨਿਕ ਅਤੇ ਹਸਪਤਾਲ ਬਣ। ਸਾਡੀ ਤਾਂ ਬੇਨਤੀ ਆ, ਕਿਸ ਤਰੀਕੇ ਦੀ 1935 ਦੇ ਵਿੱਚ ਜੋ ਇਸ ਹੋਸਪਿਟਲ ਬਣਾਇਆ ਗਿਆ, ਅੰਗਰੇਜ਼ਾਂ ਵੱਲੋਂ ਬਣਾਇਆ ਗਿਆ, ਭਾਰਤੀ ਲੋਕਾਂ ਨੂੰ ਸਮਰਪਿਤ ਕੀਤਾ ਗਿਆ, ਪਰ ਮੌਜੂਦਾ ਸਰਕਾਰਾਂ ਦਾ, ਸਮੇਂ ਸਮੇਂ ਦੀਆਂ ਸਰਕਾਰਾਂ ਦਾ ਫਰਜ਼ ਬਣਦਾ ਸੀ ਕਿ ਜੇਕਰ ਉਹਨਾਂ ਨੂੰ ਕੋਈ ਚੀਜ਼ ਵਿਰਾਸਤ ਦੇ ਵਿੱਚ ਮਿਲ ਗਈ ਹੈ ਤਾਂ ਉਸਦਾ ਜਿਹੜਾ ਜਿਹੜੀ ਮੈਂਟੇਨੈਂਸ ਹੈ, ਉਹਦੀ ਰੈਨੋਵੇਸ਼ਨ ਹੈ, ਉਹ ਜ਼ਰੂਰ ਕੀਤੀ ਜਾਵੇ। ਹਾਲਾਂਕਿ ਕਿਹਾ ਜਾਂਦਾ ਹੈ ਕਿ ਜਿਹੜੇ ਨਵੇਂ ਬਣੇ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਪੰਜਾਬ ਦੇ ਵਿੱਚ ਕਾਫੀ ਕੰਮ ਕਰ ਰਹੇ ਨੇ, ਪਰ ਜਿਹੜਾ ਇਹ ਹੈਲਥ ਕੇਅਰ ਸੈਂਟਰ ਹੈ, ਰੂਰਲ ਹੈਲਥ ਕੇਅਰ ਸੈਂਟਰ, ਇਹ ਖੁਦ ਇਲਾਜ ਦੇ ਅਧੀਨ ਹੈ। ਅਧੀਨ ਤਾਂ ਨਹੀਂ ਕਹਾਂਗੇ, ਇਸ ਨੂੰ ਖੁਦ ਇਲਾਜ ਦੀ ਜ਼ਰੂਰਤ ਹੈ। ਲੋਕਾਂ ਦਾ ਕਹਿਣਾ ਕਿ ਇੱਥੇ ਜਿਸ ਤਰੀਕੇ ਦੇ ਹਾਲਾਤ ਨੇ, ਇੱਥੇ ਕੋਈ ਵੀ ਜਿਹੜੇ ਲੋਕ ਨੇ ਆਪਣੀ ਬਿਮਾਰੀ ਦਾ ਇਲਾਜ ਕਰਨ ਦੇ ਲਈ ਨਹੀਂ ਪਹੁੰਚਦੇ, ਕਿਉਂਕਿ ਜਿਸ ਤਰੀਕੇ ਨਾਲ 40 ਪਿੰਡਾਂ ਦਾ ਇੱਕ ਹੈਲਥ ਕੇਅਰ ਸੈਂਟਰ, ਜੇਕਰ ਉਸਦੀ ਇਹ ਹਾਲਾਤ ਨੇ, ਉੱਥੇ ਕੋਈ ਡਾਕਟਰ ਨਹੀਂ ਹੈ, ਕੋਈ ਉੱਥੇ ਹੋਰ ਮੁਲਾਜ਼ਮ ਨਹੀਂ ਹੈ, ਫਾਰਮੇਸੀ ਦੀ ਦੁਕਾਨ ਖਾਲੀ ਪਈ ਹੈ, ਉੱਥੇ ਕੋਈ ਮੁਲਾਜ਼ਮ ਨਹੀਂ ਹੈ, ਦਵਾਈਆਂ ਨਹੀਂ ਨੇ, ਇੱਕ ਸਟਾਫ ਨਰਸ, ਉਹਨਾਂ ਨੇ ਵੀ ਗੱਲ ਕਰਨ ਤੋਂ ਗੁਰੇਜ਼ ਕੀਤਾ, ਕਿਉਂਕਿ ਗਲਤੀ ਉਹਨਾਂ ਦੀ ਨਹੀਂ ਹੈ, ਉਹ ਤਾਂ ਆਪਣਾ ਕੰਮ ਕਰ ਰਹੇ ਨੇ, ਪਰ ਸਰਕਾਰਾਂ ਦਾ ਫਰਜ਼ ਬਣਦਾ ਕਿ ਜੇਕਰ ਉਹ ਪੰਜਾਬ ਦੇ ਵਿੱਚ ਸਿਹਤ ਸੁਵਿਧਾਵਾਂ ਨੂੰ ਬਿਹਤਰ ਕਰਨ ਦਾ ਦਾਅਵਾ ਅਤੇ ਵਾਅਦਾ ਕਰਦੇ ਨੇ ਤਾਂ ਉਸ ਨੂੰ ਜ਼ਮੀਨੀ ਪੱਧਰ 'ਤੇ ਵੀ ਜਿਹੜਾ ਅਪਲਾਈ ਉਹ ਕੀਤਾ ਜਾਵੇ। ਕੈਮਰਾਮੈਨ ਅਰਸ਼ਦੀਪ ਦੇ ਨਾਲ ਮੋਹਿਤ ਤਲਵਾਰ, ਦ ਸਮਰ ਨਿਊਜ਼, ਬੁਤਾਲਾ ਪਿੰਡ, ਬਾਬਾ ਬਕਾਲਾ।